ਅੱਜ ਇੱਕ ਅਖੌਤੀ ਖਾਲਿਸਤਾਨੀਆਂ 'ਤੇ ਗੱਲਬਾਤ ਕਰਨੀ ਹੈ ਜੋ ਕੈਨੇਡਾ ਸ਼ਰੀ ਦੇ ਵਿੱਚ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ। ਇਹ ਹਰਦੀਪ ਸਿੰਘ ਨਿੱਜਰ ਉਹ ਬੰਦਾ ਹੈ ਜਿਹੜਾ ਗੁਰਪਤਵੰਤ ਸਿੰਘ ਪੰਨੂ ਦਾ ਖਾਲਿਸਤਾਨੀ ਹੋਣ ਦੇ ਨਾਂ 'ਤੇ ਕਾਰੋਬਾਰ ਸੰਭਾਲਦਾ ਸੀ, ਯਾਨੀ ਕਿ ਜਿਹੜੀ ਮੂਵਮੈਂਟ ਦਾ ਇਹਨੂੰ ਮੋਢੀ ਮੰਨਿਆ ਜਾਂਦਾ। ਹੁਣ ਇਹਨਾਂ ਨੇ ਫਟਾਫਟ ਇਲਜ਼ਾਮ ਲਾਏ ਕਿ ਇੰਡੀਅਨ ਏਜੰਸੀ ਨੇ ਉਹਦਾ ਕਤਲ ਕੀਤਾ ਹੈ, ਵਾਂਟਡ ਸੀ, 10 ਲੱਖ ਦਾ ਕਹਿੰਦੇ ਇਨਾਮ ਰੱਖਿਆ ਹੋਇਆ ਸੀ। ਮੈਂ 2-3 ਸਵਾਲ ਕਰਨੇ ਨੇ, ਦਰਸ਼ਕ ਵੀ ਸੁਣੇ ਧਿਆਨ ਦੇ ਨਾਲ, ਇਹ ਅਖੌਤੀ ਖਾਲਿਸਤਾਨੀ ਵੀ ਸੁਣ। ਸਭ ਤੋਂ ਪਹਿਲਾਂ ਇਹ ਦੱਸੋ ਕਿ ਤੁਸੀਂ ਜਦੋਂ ਫੋਰਨ ਕੰਟਰੀ ਵਿੱਚ ਜਾਂਦੇ ਹੋ ਤੁਸੀਂ ਆਪਣੇ ਰੁਜ਼ਗਾਰ ਲਈ ਜਾਂਦੇ ਹੋ ਜਾਂ ਖਾਲਿਸਤਾਨ ਬਣਾਉਣ ਲਈ ਜਾਂਦੇ ਹੋ? ਜੇ ਤਾਂ ਤੁਹਾਡਾ ਜਵਾਬ ਇਹ ਹੈਗਾ ਕਿ ਅਸੀਂ ਖਾਲਿਸਤਾਨ ਬਣਾਉਣ ਵਾਲੇ ਜਾਂਦੇ, ਫਿਰ ਇੰਡੀਆ ਦੇ ਵਿੱਚ ਕਿਉਂ ਨਹੀਂ ਬਣਾਉਂਦੇ? ਫੋਰਨ ਕੰਟਰੀਆਂ ਵਿੱਚ ਜਾ ਕੇ ਅਮੈਰੀਕਾ, ਕੈਨੇਡਾ, ਇੰਗਲੈਂਡ ਵਿੱਚ ਜਾ ਕੇ ਗੰਦ ਕਿਉਂ ਪਾਉਂਦੇ ਹੋ? ਹੁਣ ਦੂਸਰਾ ਸਵਾਲ ਮੇਰਾ ਇਹ ਹੈ, ਜੇ ਇੰਡੀਅਨ ਏਜੰਸੀ ਨੇ ਮਰਵਾਇਆ ਤਾਂ ਤੁਸੀਂ ਗੰਦ ਇੰਡੀਆ ਵਿੱਚ ਪਾਉਂਦੇ ਸੀ, ਤੁਸੀਂ ਵਾਂਟਡ ਸੀ, ਤੁਸੀਂ ਬਲੈਕਲਿਸਟ ਵਿੱਚ ਹੈਗੇ ਹੋ, ਤਾਂ ਤੁਹਾਨੂੰ ਏਜੰਸੀ ਮਰਵਾ ਸਕਦੀ ਹੈ। ਦੂਸਰੀ ਗੱਲ, ਤੁਸੀਂ ਇੰਗਲੈਂਡ ਜਾਂ ਕੈਨੇਡਾ ਵਿੱਚ ਬੈਠੇ ਹੋ, ਬ੍ਰਿਟਿਸ਼ ਰਾਜ ਹੈਗਾ ਉੱਥੇ, ਜਿਹੜੀ ਹਕੂਮਤ ਅੰਗਰੇਜ਼ੀ ਹੈ, ਉਹ ਇੰਡੀਆ ਦੇ ਵਿੱਚ ਰਾਜ ਕਰਨ ਵਾਲੇ ਬੰਦੇ ਇੰਡੀਆ ਦੇ ਵਿੱਚ ਰਾਜ ਕਰਕੇ ਗਏ ਨੇ। ਜਿਹੜੇ ਬੰਦੇ ਤੁਹਾਨੂੰ ਇੰਡੀਆ ਵਿੱਚ ਗੰਦ ਨਹੀਂ ਪਾਉਣ ਦਿੰਦੇ ਸੀ, ਉਹ ਆਪਣੀਆਂ ਕੰਟਰੀਆਂ ਵਿੱਚ ਤੁਹਾਨੂੰ ਗੰਦ ਕਿੱਦਾਂ ਪਾਉਣ ਦੇਣਗੇ? ਉਹਨਾਂ ਨੇ ਆਪਣੀ ਕੰਟਰੀ ਦਾ ਜਿਹੜਾ ਗੰਦ ਹੈ ਗੰਦਗੀ ਸਾਫ ਕਰਨੀ ਹੈ, ਮਰਵਾ ਸਕਣੀਆਂ ਨੇ। ਅਗਲੇ ਤੁਹਾਨੂੰ ਆਪਣੀ ਕੰਟਰੀ ਵਿੱਚ ਗੰਦ ਕਿਉਂ ਪਾਉਣ ਦੇਣਗੇ? ਇਹ ਤੁਸੀਂ ਸੋਚ ਕੇ ਸਮਝ ਕੇ ਆਪਣੇ ਆਪ ਨੂੰ ਦੇਖਿਓ ਕਿ ਅਸੀਂ ਕਿੱਥੇ ਖੜੇ ਹਾਂ। ਇੱਕ ਹੋਰ ਸਵਾਲ ਮੈਂ ਕਰ ਦਿੰਦਾ, ਰੁਪਦਮਨ ਸਿੰਘ ਮਲਕ ਜਿਹੜਾ ਹੈ ਉਹਨੂੰ ਕੈਨੇਡਾ ਦੇ ਵਿੱਚ ਕੁਛ ਸਮਾਂ ਪਹਿਲਾਂ ਕਤਲ ਕੀਤਾ ਗਿਆ ਸੀ, ਉਹਦੀਆਂ ਅਫਵਾਹਾਂ ਆਈਆਂ ਸੀ ਕਿ ਰੁਪਦਮਨ ਸਿੰਘ ਦਾ ਜਿਹੜਾ ਕਤਲ ਹੈ ਉਹ ਹਰਦੀਪ ਸਿੰਘ ਨਿੱਜਰ ਦੇ ਬੰਦਿਆਂ ਨੇ ਕੀਤਾ। ਇਹ ਸੱਚਾਈ ਸੀ ਜਾਂ ਅਫਵਾਹਾਂ ਸੀ? ਮੈਂ ਕਹਿੰਦੇ ਇਲਜ਼ਾਮ ਨਹੀਂ ਲਾ ਰਿਹਾ, ਇੱਕ ਜੈਲਸੀ ਦੀ ਗੱਲ ਕਰ ਰਿਹਾ ਜਿਹੜੀ ਸਾਡੇ ਵਿੱਚ, ਸਾਡੀ ਕੌਮ ਦੇ ਵਿੱਚ ਅੱਜ ਵੀ ਚੱਲਦੀ ਹੈ। ਜਾਂ ਤੁਸੀਂ ਭਿੰਡਰਾਂਵਾਲੇ ਮੂਵਮੈਂਟ ਦੀ ਗੱਲ ਕਰੋਗੇ, ਉਦੋਂ ਵੀ ਇਹ ਹੋਇਆ, ਜਿਹੜੇ ਬੰਦੇ ਸ਼ਬਦ ਦੀ, ਕਲਮ ਦੀ ਗੱਲ ਕਰਦੇ ਸੀ, ਜੰਗ ਦੀ ਗੱਲ ਕਰਦੇ ਸੀ, ਉਹਨਾਂ ਬੰਦਿਆਂ ਦੇ ਵਿਚਾਰਕ ਮਤਭੇਦ ਉਦੋਂ ਵੀ ਹੈਗੇ ਸੀ, ਉਹਨਾਂ ਦਾ ਵੀ ਉਸ ਵਕਤ ਕਤਲ ਹੋਇਆ ਤੇ ਹੁਣ ਵੀ ਹੋ ਰਿਹਾ। ਇਹ ਜੈਲਸੀ ਕਿਤੇ ਨਾ ਕਿਤੇ ਸ਼ੱਕ ਦੀ ਸੂਈ ਹੈਗੀ ਹੈ। ਜੇ ਰੁਪਦਮਨ ਸਿੰਘ ਮਲਕ ਦੇ ਬੰਦੇ ਇਹ ਕਹਿ ਸਕਦੇ ਆ ਕਿ ਹਰਦੀਪ ਸਿੰਘ ਨਿੱਜਰ ਦੇ ਬੰਦਿਆਂ ਨੇ ਕਤਲ ਕੀਤਾ ਹੈ ਰੁਪਦਮਨ ਸਿੰਘ ਦਾ, ਤਾਂ ਫਿਰ ਅੱਜ ਇਹ ਵੀ ਸ਼ੱਕ ਦੀ ਸੂਈ ਜਾਂਦੀ ਹੈ ਕਿ ਹੋ ਸਕਦਾ ਜੈਲਸ ਪਿੱਛੇ ਰੁਪਦਮਨ ਸਿੰਘ ਦੇ ਬੰਦਿਆਂ ਨੇ ਹਰਦੀਪ ਸਿੰਘ ਨਿੱਜਰ ਦਾ ਕਤਲ ਕੀਤਾ ਹੋਵੇ, ਇਹ ਹੋ ਸਕਦਾ। ਇੱਕ ਹੋਰ ਬੇਨਤੀ ਕਰ ਦਿੰਦਾ, ਤੁਹਾਨੂੰ ਹੱਕ ਕਿਹਨੇ ਦੇ ਦਿੱਤਾ ਕਿ ਤੁਸੀਂ ਫੋਰਨ ਕੰਟਰੀਆਂ ਵਿੱਚ ਜਾ ਕੇ ਖਾਲਿਸਤਾਨ ਦੀ ਮੰਗ ਕਰੋ, ਤੁਸੀਂ ਗੰਦ ਪਾਓ? ਇਹ ਕਦੇ ਵੀ ਨਹੀਂ ਹੋ ਸਕਦਾ। ਜਿਹੜੀ ਬ੍ਰਿਟਿਸ਼ ਸਰਕਾਰ ਸਾਡੇ ਇੰਡੀਆ 'ਤੇ ਰਾਜ ਕਰਕੇ ਗਈ ਹੈ, ਜੇ ਉਹ ਇੱਥੇ ਰਾਜ ਕਰ ਸਕਦੇ ਆ ਨਾ, ਇੱਥੋਂ ਦਾ ਸਭ ਕੁਛ ਲੁੱਟ ਕੇ ਲਿਜਾ ਸਕਦੇ ਆ, ਕੋਈ ਨੂੰ ਵੀਰੇ ਵਰਗੇ ਨੂੰ ਇੱਥੋਂ ਲਿਜਾ ਸਕਦੇ ਆ, ਮੈਂ ਇੱਕ ਬੇਨਤੀ ਕਰ ਦਿੰਦਾ, ਉਹਨਾਂ ਕੰਟਰੀਆਂ ਵਿੱਚੋਂ ਤੁਹਾਨੂੰ ਕੱਢਣਾ ਉਹਨਾਂ ਲਈ ਬਹੁਤ ਸੌਖ ਹੈ, ਤੁਹਾਨੂੰ ਡਿਪੋਰਟ ਕਰ ਸਕਦੇ ਹੋ। ਜਿਹੜੇ ਫੋਰਨ ਕੰਟਰੀਆਂ ਦੇ ਵਸਨੀਕ, ਖਾਸ ਕਰਕੇ ਸਿੱਖ ਭਾਈਚਾਰਾ ਨੂੰ ਬੇਨਤੀ ਕਰ ਦਿੰਦਾ, ਇਹਨਾਂ ਅਖੌਤੀ ਖਾਲਿਸਤਾਨੀਆਂ ਦੇ ਪਿੱਛੇ ਲੱਗ ਕੇ ਤੁਸੀਂ ਗੌਰਮੈਂਟ ਦੇ ਨਾਲ ਜਾਂ ਉਹਨਾਂ ਕੰਟਰੀਆਂ ਦੇ ਵਿੱਚ ਗੰਦ ਨਾ ਪਾਓ, ਕਿਉਂਕਿ ਇਹਨਾਂ ਦਾ ਜਾਣਾ ਕੁਛ ਨਹੀਂ, ਇਹਨਾਂ ਦਾ ਬਹੁਤ ਵੱਡਾ ਕਾਰੋਬਾਰ ਹੈ। ਹੁਣ ਜਿਹੜਾ ਹਰਦੀਪ ਸਿੰਘ ਨਿੱਜਰ ਹੈ, ਇਹ ਪਲੰਬਰ ਦਾ ਕੰਮ ਕਰਦਾ ਸੀ, ਡੌਂਗੀ ਲਾ ਕੇ ਗਿਆ ਕੈਨੇਡਾ ਦੇ ਵਿੱਚ, ਬਲੈਕਲਿਸਟ ਵਿੱਚ ਇਹ ਬੰਦਾ ਹੈਗਾ ਸੀ, ਇੰਡੀਆ 'ਤੇ ਆ ਨਹੀਂ ਸਕਦਾ ਸੀ। ਹੁਣ ਜਿਹੜੀ ਗੁੰਡਾਗਰਦੀ ਫੁਕਰਾ ਪਾਣੀ ਕਰਦੇ ਸੀ ਉਹਦਾ ਏਜੰਟ ਕਿਤੇ ਨਾ ਕਿਤੇ ਤਾਂ ਆਉਣਾ ਹੀ ਆਉਣਾ। ਖਾਸ ਕਰਕੇ ਜਿਹੜੇ ਸਟੂਡੈਂਟ ਸਾਡੇ ਇੱਥੇ ਇੰਡੀਆ ਤੋਂ ਜਾਂਦੇ ਨੇ ਉਹ ਇਹ ਕਹਿ ਕੇ ਜਾਂਦੇ ਨੇ ਕਿ ਇੰਡੀਆ ਦੇ ਵਿੱਚ ਅਸੀਂ ਸੇਫ ਨਹੀਂ ਹੈਗੇ, ਇੱਥੇ ਰੁਜ਼ਗਾਰ ਨਹੀਂ ਹੈਗਾ, ਅਸੀਂ ਆਪਣੇ ਫਿਊਚਰ ਦੇ ਲਈ ਫੋਰਨ ਕੰਟਰੀਆਂ ਵਿੱਚ ਜਾ ਰਹੇ ਹਾਂ। ਅਤੇ ਉਹਨਾਂ ਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਦਿਮਾਗ ਵਰਤਣ ਦੀ ਲੋੜ ਹੈ ਕਿ ਇਹਨਾਂ ਅਖੌਤੀ ਟਕਸਾਲੀਆਂ ਦੇ, ਖਾਲਿਸਤਾਨੀ ਦੇ ਪਿੱਛੇ ਲੱਗ ਕੇ ਅਸੀਂ ਆਪਣਾ ਜੀਵਨ, ਆਪਣਾ ਆਉਣ ਵਾਲਾ ਫਿਊਚਰ ਕਿਤੇ ਧੋਖੇ ਵਿੱਚ ਨਾ ਪਾ ਲਈਏ, ਕਿਤੇ ਅਸੀਂ ਆਪਣੇ ਆਪ ਨੂੰ ਗਲਤ ਥਾਂ 'ਤੇ ਨਾ ਖੜੇ ਕਰ ਲਈਏ, ਇਹ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ। ਹੁਣ ਜਿਹੜੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਕਿ ਖਾਲਿਸਤਾਨ ਦਾ ਉਹ ਮੋਢੀ ਸੀ ਅਤੇ ਉਹਦੇ ਮਰਨ ਨਾਲ ਘਾਟਾ ਪੈ ਗਿਆ, ਕਿਹਨੇ ਮਾਰਿਆ, ਕੌਣ ਜ਼ਿੰਮੇਵਾਰ ਲਓ, ਹਲੇ ਤਾਂ ਸਮਾਂ ਦੱਸੂਗਾ। ਪਰ ਮੈਂ ਸਵਾਲ ਜਿਹੜੇ ਕੀਤੇ ਨੇ ਉਹ ਤਾਂ ਕੀਤੇ ਹੈ ਕਿ ਸਭ ਤੋਂ ਪਹਿਲਾਂ ਸਾਨੂੰ ਕਲੀਅਰ ਕਰਨਾ ਪੈਣਾ ਕਿ ਅਸੀਂ ਫੋਰਨ ਕੰਟਰੀਆਂ ਵਿੱਚ ਗੁੰਡਾਗਰਦੀ ਕਰਨ ਵਾਸਤੇ ਗਏ ਹਾਂ ਜਾਂ ਅਸੀਂ ਆਪਣੇ ਰੁਜ਼ਗਾਰ ਲਈ ਗਏ ਹਾਂ ਜਾਂ ਖਾਲਿਸਤਾਨ ਬਣਾਉਣ ਵਾਸਤੇ ਗਏ ਹਾਂ। ਇਹ ਸਵਾਲ ਹੈ ਬਹੁਤ ਵੱਡਾ, ਇਹ ਸਵਾਲ ਦਾ ਜਵਾਬ ਦੇਣਾ ਬਣਦਾ। ਮੈਂ ਤਾਂ ਸਵਾਲ ਕੀਤੇ ਆ ਕਿਉਂਕਿ ਬੜਾ ਕੁਝ ਹੋ ਰਿਹਾ ਜੀ, ਏਜੰਸੀਆਂ ਨਹੀਂ ਛੱਡਦੀਆਂ। ਜੇ ਤੁਹਾਨੂੰ ਹਰੇਕ ਕੰਟਰੀ ਵਿੱਚ ਏਜੰਸੀਆਂ ਤੋਂ ਖਤਰਾ ਹੈਗਾ, ਫਿਰ ਤੁਸੀਂ ਉਸ ਗੌਰਮੈਂਟ ਦੇ ਨਾਲ,
उस एजेंसी दे नाल टक्कर किवें लै सकदे हो, इह किते ना किते सवाल रटदा रहूगा जिहड़ी मैं गलबात अज कीती है। और खास करके मैनूं कल कनेडा दा फोन आए, तैनूं देखां गया सी, कनेडा विच बैठे देखोगे, इंग्लैंड विच बैठे देखोगे, जे तुहाडियां लत्तां भार झलदियां ने फिर इंडिया आके देखो, इंडिया के खालसा नूं बनाओ, तुहाडे नाल गलबात करदे हां। पर नहीं, असीं तां अपनी कंट्री विचों भगौड़े होके गए हां, अतवाद अफर से अटैक लगा होया, अस डोंकियां ला के गए हुए हैं, गए हैं असं रुजगार वास्ते, पर असं गुंडागर्दी खालिस्तान के नाते करनी है। मैं जेडे विशंदे उतों के एक बेनती कर देना कि इन्होंने खालिस्तानियों की प्रॉपर्टी देखो किडे किडे घर बनाए ने, जिन्होंने 25-25-30 साल हो गए ना गया, उन्होंने घर दिया हाले तक किस्तां नहीं पूरी हुई, पुछ के देखो उन्होंने, तो इन्होंने 3-3-4-4 घर कितों आए, ये कोई समझूगा, कोई सोचूगा, कदे कोई सवाल करूगा? ये बेनती प्रवान करो, जिहड़ी शक की सूई है ना भावें एजेंसियां ते लै जाओ, पर जिहड़ी आम लोगों की शक की सूई है वह यह है कि रुपदमन सिंह मलक के बंदे ने हरदीप सिंह निजर का कतल किया, सच्चाई सामने आ जानी है।